देखिए लेटेस्ट एपिसोड्स बिल्कुल एड फ्री। मेरी जिंदगी विच तां कुछ बचिया ही नहीं, फिर मैं भावे जीवा जां मरां उहदे नाल किसे नूं कुछ फर्क नहीं पैना। मैं जा रही हाँ, अज तो बाद मैं कदे तुहाडे सामने नहीं आवांगी। रब मैनूं मौत ही दे देवे। पिंकी, पिंकी, गीत, गीत रुक जा। ओए की रानी, आ जाओ पिंकी रानी, आ जाओ। मैं तो तेरे उड़ीक करता पया सी। आ देख तेरे लिए मैं फुलां दी सेज सजाई है। आ जाओ पिंकी रानी, मेरे कलेजे ठंड पा दे। शंकर टोली, तू जा दूध का गिलास ले आ। ठीक है सिर जी। की रानी, संग दी क्यों है? आ जा, पुट पैर अगे। आ जा, आ जा पिंकी रानी, संगो ना। आ जाओ, आ जाओ, बैठो पिंकी रानी। मेरी सुरगा दी परी लग जे मेरी पिंकी रानी। गीत, गाड़ी रोको। गीत, गीत, गीत। इसे मम्मी से भी आवाज लग गई। पाजी एक मिनट गड्डी रोकियो। गीत, गीत। मम्मी जी, मम्मी जी क्या होया? आ देख, आपा किसे पासे जोगे नहीं रहे। मम्मी जी, तुसी मेरे नाल चलो, तुसी बैठो गड्डी च। पाजी, थोड़ा जिहा उत्तों घूम के जाना, 10 मिनट लगने आ, तुसी गड्डी चलाओ। ਮੇਰੀ ਸੁਰਗਾਂ ਦੀ ਪਰੀ ਲੱਗਦੀ ਮੇਰੀ ਪਿੰਕੀ ਰਾਣੀ। ਸੇਠ ਜੀ, ਆ ਲਓ ਦੁੱਧ ਪੀਓ ਤੁਸੀਂ। ਪਿੰਕੀ ਰਾਣੀ, ਤੂੰ ਕਿਹੜੀਆਂ ਸੋਚਾਂ 'ਚ ਪਈ ਹੈ? ਜੇ 50,000 ਤੈਨੂੰ ਘੱਟ ਲੱਗਦੇ ਨਾ, ਮੈਂ ਤੈਨੂੰ 2 ਲੱਖ ਦੇਵਾਂਗਾ। मैं अपनी सारी जायदाद तेरे ना कर देंगा। बस तू एक बार मेरे नाल व्याह कर ले, ते मेरे दिल दी रानी बन जा। फिर देखी भूषण सेठ तेनू किन्नी ऐश कराऊगा। पिंकी रानी, एक बार देख तो मेरे वाल। हाँ पिंकी रानी, तेरी हिम्मत कितना हुई भूषण सेठ? मेरी भैन अपने गंदे हाथ लाउं दी। तेरे हाथ दोनों हाथ मैं तोड़ देने। वाह भूषण सेठ, हज तो स्वाद आ गया। बकरे की खल ढोल दे पुड़े ते चाड़ के तो बड़ी बारी कुटी है मैं, पर अज तेरी चम ते डगा फेर के ना होर स्वाद आ गया। हुण तेरे हत्था ते पए निशान ना सारी उम्र नहीं हटते। तेरी अज किस्मत चंगी है भूषण सेठ, अज मैं काली चा, नहीं तो तेन मैं दसती। ते पिंकी तू, तुसी मैनू क्यों मार रहे हो गीत दीदी? तुसी होर दसो मैं की करती हूं? तू पागल है, सब कुछ कर रही थी, मेरे पीछे जान दे देंगी अपनी? चलो रोड पई तो जान भी दे देंगी। तुसी आप दसो, वकील नूं पैसे देने सी ना तुसी? मैं इस तरह थोड़ी जिंदगी खराब नहीं होने देंगी। वैसे भी मैं मरा या जीवा किसी नूं कहना कोई फर्क पैंदा? मुबारक कर अपना, चली ना होए तां। ए अपनी मर्जी नाल आई सी, मैं कुछ भी नहीं किया। मामी जी पैसे दियो।
तो डर ना भूषण सेठ, तेनू तेरे पैसे मोड़न आई। रिश्ते ना कदी भी पैसे नाल नहीं जुड़ते, समझ आई तेनू? पर तेनू समझाउण दा की फायदा, तू कहड़ा बुढ़े बारे समझना कुछ? सिव्या च तेरी लत्तां ने फिर भी अपनी हरकतां तो बाज नहीं आंदा तू? मैनूं गल दस, उपर जाके की जवाब देंगे रब नूं? बेशरम ना होए तां। मम्मी जी चलो चलिए। ਤੁਸੀਂ ਹੁਣ ਕਿੱਥੇ ਜਾ ਰਹੀ ਦੀਦੀ? ਤੂੰ ਚੱਲ ਮੇਰੇ ਨਾਲ। ਹਾਂ ਬਾਹਰ ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ, ਮੈਂ ਉਸੇ ਇਵੈਂਟ 'ਤੇ ਜਾ ਰਿਹਾ। ਪਾਪਾ ਤੁਸੀਂ ਇਵੈਂਟ 'ਤੇ ਜਾ ਰਹੇ ਹੋ? ਹਾਂ ਬੇਟਾ, ਉਹਨਾਂ ਨੇ ਮੈਨੂੰ ਬੁਲਾਇਆ, ਜਾਣਾ ਤਾਂ ਪਏਗਾ ਨਾ। ਹਾਂ ਹਾਂ ਜਾਓ ਜਾਓ, ਬੜੇ ਮਜ਼ੇ ਨਾਲ ਇਵੈਂਟ 'ਤੇ ਜਾ ਰਹੇ ਹੋ ਤੁਸੀਂ। ਗੀਤ ਭਾਬੀ ਘਰ ਵਿੱਚ ਨਹੀਂ? ਤੁਹਾਨੂੰ ਸੱਚੀ ਬਿਲਕੁਲ ਯਾਦ ਨਹੀਂ ਆ ਰਹੀ ਗੀਤ ਭਾਬੀ ਦੀ? ਮੈਂ ਇਸ ਮਸਲੇ ਵਿੱਚ ਕਿਸੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਤੇਰੇ ਨਾਲ ਵੀ ਨਹੀਂ। ਚਲੋ ਮਲਹਾਰ ਵਿਰੋਧਾ ਤਾਂ ਸਮਝ ਆਉਂਦਾ ਹੈ ਕਿ ਉਹ ਆਪਣਾ ਧਿਆਨ ਕਿਸੇ ਹੋਰ ਪਾਸੇ ਪਾਉਣ ਲਈ ਇਵੈਂਟ 'ਤੇ ਜਾ ਰਹੇ ਨੇ, ਪਰ ਤੁਹਾਨੂੰ ਕਿਸ ਗੱਲ ਦੀ ਖੁਸ਼ੀ ਹੈ ਪਾਪਾ? ਤਾਂ ਕੀ ਹੋਇਆ, ਉਹ ਵੀ ਤਾਂ ਸਾਡੇ ਪੈਸੇ ਵਿਆਜ ਕਰਦੀ ਫਿਰਦੀ ਹੈ, ਅਤੇ ਫਿਰ ਅਸੀਂ ਹੁਣ ਅਸੀਂ ਕਿਤੇ ਆਉਣਾ ਜਾਣਾ ਵੀ ਛੱਡ ਦਈਏ? ਪਾਪਾ ਪਾਪਾ ਇਹ ਟਰੋਫੀ ਤਾਂ ਮੈਨੂੰ ਮਿਲ ਗਈ, ਹੁਣ ਹੌਲੀ ਹੌਲੀ ਮੈਂ ਉਹ ਹਰ ਚੀਜ਼ ਹਾਸਿਲ ਕਰਾਂਗੀ ਜਿਹਦੇ ਉੱਤੇ ਮੇਰਾ ਹੱਕ ਹੈ। ਗੀਤ, ਤੂੰ ਉਹ ਖਾਨਦਾਨੀ ਹਾਰ ਲੈ ਕੇ ਗਈ ਸੀ ਨਾ ਮੈਥੋਂ, ਜਿੱਦਾਂ ਤੂੰ ਉਹ ਹਾਰ ਇੱਥੋਂ ਲੈ ਕੇ ਗਈ ਸੀ ਨਾ, ਠੀਕ ਉਸੇ ਤਰ੍ਹਾਂ ਮੇਰਾ ਹਾਊਸ ਦਾ ਉਹ ਮੇਰਾ ਸਾਥੀ ਉਹ ਹਾਰ ਮੈਨੂੰ ਵਾਪਸ ਲਿਆ ਕੇ ਦੇਵੇਗਾ। ਉਸ ਨੈਕਲੈਸ ਉੱਤੇ ਸ਼ੁਰੂ ਤੋਂ ਹੀ ਮੇਰਾ ਹੱਕ ਸੀ, ਤਾਂ ਹੀ ਤਾਂ ਜਸਲੀਨ ਮਹਿਰਾ ਮੈਨੂੰ ਹਾਰ ਦੇ ਕੇ ਗਈ ਸੀ, ਕਿਉਂਕਿ ਕਿਉਂਕਿ ਉਹ ਹਾਰ ਮੇਰੀ ਮੰਮੀ ਦਾ ਸੀ। ਪਰ ਉਹ ਬੁੱਢੀ ਸ਼ਕੁੰਤਲਾ ਮਹਿਰਾ ਮੇਰੀ ਮੇਰੀ ਮੰਮੀ ਤੋਂ ਖੋ ਕੇ ਜਸਲੀਨ ਮਹਿਰਾ ਨੂੰ ਦੇਤਾ, ਭਲਾ ਭਲਾ ਆਪਣਾ ਦਿੱਤਾ ਹੋਇਆ ਤੋਹਫਾ ਕੋਈ ਇੱਦਾਂ ਵਾਪਿਸ ਲੈਂਦਾ ਹੈ? ਪਰ ਮੇਰਾ ਸਾਥੀ ਕਿੱਥੇ ਰਹਿ ਗਿਆ? ਹਜੇ ਤੱਕ ਕਿਉਂ ਨਹੀਂ ਆਇਆ ਮੇਰਾ ਹਾਰ? ਚਲਾ ਚਲੀ। ਵੈਲਕਮ ਗੀਤ, ਹੁਣ ਵਜੇਗਾ ਇਵੈਂਟ ਵਿੱਚ ਰੰਗ, ਜਦੋਂ ਦਾ ਆਡੀਅੰਸ ਨੂੰ ਪਤਾ ਲੱਗਿਆ ਕਿ ਤੁਸੀਂ ਢੋਲ ਵਜਾਉਣ ਆ ਰਹੇ ਹੋ। ਪੂਰੀ ਆਡੀਅੰਸ ਬੜੀ ਖੁਸ਼ ਹੈ ਤੁਹਾਨੂੰ ਦੇਖਣ ਲਈ, ਲੋਕ ਤੁਹਾਡੇ ਬਹੁਤ ਵੱਡੇ ਫੈਨ ਨੇ ਗੀਤ, ਤੁਹਾਡੇ ਵੀ ਤੇ ਤੁਹਾਡੇ ਢੋਲ ਦੀ ਥਾਪ ਦੇ ਵੀ। ਸਾਰੇ ਲੋਕ ਨਹੀਂ, ਅੱਜ ਇਹ ਤੁਹਾਡੀ ਪਹਿਲੀ ਪ੍ਰੋਫੈਸ਼ਨਲ ਪਰਫਾਰਮੈਂਸ ਆ ਸਟੇਜ ਤੇ ਗੀਤ, ਅੱਜ ਤੋਂ ਤੁਹਾਡੀ ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੋਏਗਾ। ਹਾਂਜੀ ਤੁਸੀਂ ਬਿਲਕੁਲ ਸਹੀ ਕਿਹਾ, ਪਰ ਅੱਜ ਦਾ ਦਿਨ ਸਿਰਫ ਮੇਰੇ ਲਈ ਬਹੁਤ ਖਾਸ ਨਹੀਂ ਹੈ, ਅੱਜ ਦਾ ਦਿਨ ਸਾਰੇ ਢੋਲੀ ਭਾਈਚਾਰਿਆਂ ਵਾਸਤੇ ਖਾਸ ਹੈ, ਕਿਉਂਕਿ ਅੱਜ ਤੋਂ ਢੋਲ ਨੂੰ ਵੀ ਉਨੀ ਇੱਜ਼ਤ ਮਿਲੇਗੀ ਜਿੰਨੀ ਤਬਲੇ ਨੂੰ ਤੇ ਹਾਰਮੋਨੀਅਮ ਨੂੰ ਮਿਲਦੀ ਹੈ, ਅਤੇ ਇਹ ਇੱਜ਼ਤ ਦਿਵਾਉਣ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਹੈ। ਅੱਜ ਤੋਂ ਗੀਤ ਢੋਲੀ ਆਪਣੀ ਵੱਖਰੀ ਪਛਾਣ ਬਣਾਏਗੀ, ਗੀਤ ਢੋਲੀ ਵਾਲੀ ਪਛਾਣ। ਚਲੋ ਤੁਸੀਂ ਮੇਰੇ ਨਾਲ ਆਓ, ਮੈਂ ਇਹਨਾਂ ਨੂੰ ਬਿਠਾ ਕੇ ਆਉਂਦੀ ਹਾਂ। ਦਾਦੀ ਮਾਂ, ਨਾਨੀ ਮਾਂ। ਹਾਂ ਪਲ, ਗਿੰਨੀ ਕੀ ਗੱਲ ਹੈ ਬੇਟਾ? ਦੇਖੋ ਨਾ,
सारे हाथों के मेरे पीछे पाए हुए ने। क्यों की कहंदे ने तेनु सारे जने? सारे कहंदे ने कि मेरा विवाह होने वाला है ते मेनु खाना बनाना आना चाहिए। मेनु किचन दा काम बिल्कुल नहीं पसंद आदी मां, तुसी कहो ना सारियां नु प्लीज। ऐदा नहीं हुंदा पर कुड़ियां नु तां रसोई दा काम सीखना ही पैंदा है, ते अपने घर वाले नु तू बना के खिलाएगी ना खाना? पर दादी मां तू चल मेरे नाल, मैं सिखांदी आं तेनु। ठीक है जी, तुसी सिखाओगे तो सीख लवांगी। चलो चलो हुण तुसी मेरे नाल किचन च चलो। इतने भी नहीं हैगी। पाल बेटा, डिब्बी तो कह रही थी मम्मी जी के कमरे चाहिए। पाल, पाल, पता नहीं ये कुड़ी कितना चली जाती है। थैंक यू जेके मेहरा साहब, तुसी टाइम कट के साडे इवेंट विच आए। आओ बैठो। जो होया उनू भुल जा, समझ बला टल गई। बचालिया तेनू तेरी भैन ने, इत्थे उहदा फंक्शन है, पिछलियां गल्लां भुल के हुण खुश हो जा। हाँ जी मम्मी। बस हुण स्टेज ते गीत आउण वाली है शायद। हजे तो मलवई गिद्धे वाले पाउणगे मम्मी बोलियां पहला, फिर आऊगी गीत दीदी बारी। चंगा होया मैं थोड़ी दोनों के नाल आ गई, पता तो लगूगा कि थोड़े दोनों के मन में चल के रहा है। पता नहीं होर किन्ना टाइम लगू गीत नू स्टेज ते आउण लई। ओहो मम्मी तुसी बैठे रहो, बाकी सारे भी तो बैठे ने ना, गीत दीदी बारी आ जाऊगी। हुण तां गीत दी उड़ीक करनगे ये लोग, हुण तां गीत दा बड़ा नाम है। मैं सुनया है अखबारां वाले भी आ रहे ने इत्थे। हाँ जी मम्मी, नाम क्यों नहीं बनूगा, हुण तां दी दीआं फोटोआं आंदियां अखबारां दे विच। तू इत्थे गीत त्या की? ओही सड़े जे कपड़े हो देखो जच रहे ने तेरे ते, तेरे गहने मेरा उस वाले ने वो भी वापस ले ले तेरे को। इन्ना वड्डा कपला जो कीता है तू बिजनेस दे विच, आप हेरा फेरी करके परेशान फुफड़ जी दा नाम लगा दिता है ना। वैसे स्कीम तो बहुत तगड़ी बनाई सी तू, पर गल नहीं बनी। चंगा होया ना मैं भी इत्थे आ गई, मैनू भी तेरी सच्चाई का पता लग गया, तो हुण तां तैनू भी पता लग गया होना है कि तेरी असली जगह कित्थे है। ते एक सच ये भी है कि तू अज इत्थे सिर्फ ढोल वजाउणी आई है ना। देख चंगी तरह ढोल वजाई, हाँ जे तू चंगी तरह ढोल वजाएगी तो मेरे कलेजे विच ठंड पै चुकी। चल जा, हुण तां तेरा नाम भी अनाउंस होण लग गया, जा ते जाके ढोल वजा। सो जिवें कि तुसी सारे जानते हो कि असी अपने इस मंच दे राही नवे नवे टैलेंट्स नू तुहाडे सामने लैके आउंदे रहे हां, नवे सिंगर्स नवे म्यूजिशियंस, ते इसे लड़ी नू अग्गे तोड़दे होए असी अज तुहानू एक ऐसी आर्टिस्ट दे नाल मिलवाउण जा रहे हां जिस दे ढोल दी थाप सुन के तुसी सारे नच्चण दे लई मजबूर हो जाओगे। अच्छा हुण इत्थे कोई ढोल दी परफॉर्मेंस भी होण वाली है? हाँ अनाउंस तां इही होया स्टेज तों। मेरा मन नहीं है कोई ढोल परफॉर्मेंस देखण दा, मैं चलता।
ਤੁਸੀਂ ਕਿੱਥੇ ਜਾ ਰਹੇ ਹੋ ਮਲਹਾਰ ਬ੍ਰੋ? ਸਿਰਫ ਪੂਰੀ ਦੁਨੀਆ ਵਿੱਚ ਗੀਤ ਭਾਬੀ ਨਹੀਂ ਜਿਹਨੂੰ ਢੋਲ ਵਜਾਉਣਾ ਆਉਂਦਾ ਹੈ, ਪੰਜਾਬ ਵਿੱਚ ਇੱਕ ਤੋਂ ਵੱਧ ਇੱਕ ਹੋਰ ਵੀ ਬਹੁਤ ਵਧੀਆ ਢੋਲੀ ਨੇ। ਇਹੋ ਜਿਹੀ ਕੋਈ ਗੱਲ ਨਹੀਂ ਤੁਹਾਨੂੰ, ਮੈਂ ਇਸ ਫੇਰ ਦੇ ਵਿੱਚ ਕੁਝ ਹੋਰ ਦੇਖ ਕੇ ਆਉਂਦਾ। ਰੁਕ ਜਾ ਮਲਹਾਰ, ਜੇ ਤੈਨੂੰ ਬੁਰਾ ਲੱਗ ਰਿਹਾ ਨਾ ਤੇ ਦਿਲ ਮੇਰਾ ਵੀ ਦੁਖਦਾ ਪਿਆ। ਬੈਠ ਜਾ ਰਾਮ ਨਾਲ, ਸਾਰੇ ਇਕੱਠੇ ਬੈਠ ਕੇ ਢੋਲ ਪਰਫਾਰਮੈਂਸ ਦੇਖਦੇ ਹਾਂ। ਸਲੋ ਜੀ, ਹੁਣ ਮੈਂ ਤੁਹਾਡੇ ਸਾਰਿਆਂ ਸਾਹਮਣੇ ਇੱਕ ਅਜਿਹੀ ਕਲਾਕਾਰ ਨੂੰ ਪੇਸ਼ ਕਰਨ ਜਾ ਰਹੀ ਹਾਂ ਜਿਸਨੇ ਕਿ ਮਿਊਜ਼ਿਕ ਡਾਇਰੈਕਸ਼ਨ ਦੇ ਵਿੱਚ ਇੱਕ ਆਪਣੀ ਵੱਖਰੀ ਪਹਿਚਾਣ ਬਣਾਈ ਹੈ ਤੇ ਹੁਣੇ ਹੁਣੇ ਸਾਡੀ ਇਹ ਕਲਾਕਾਰ ਬਣੀ ਹੈ ਇੱਕ ਟੀਵੀ ਰਿਐਲਿਟੀ ਸ਼ੋਅ ਦੀ ਵਿਨਰ। ਸੋ ਸਾਡੀ ਇਹ ਕਲਾਕਾਰ ਕਲਾ ਦੇ ਖੇਤਰ ਵਿੱਚ ਆਉਣ ਵਾਲੀਆਂ ਨਵੀਆਂ ਕੁੜੀਆਂ ਦੇ ਲਈ ਇੱਕ ਇੰਸਪੀਰੇਸ਼ਨ ਬਣ ਗਈ ਹੈ। ਸੋ ਤੁਹਾਡੇ ਸਾਰਿਆਂ ਦੀ ਸਪੈਸ਼ਲ ਰਿਕੁਐਸਟ ਦੇ ਉੱਤੇ ਅੱਜ ਇਸ ਮੰਚ ਦੇ ਉੱਤੇ ਪਰਫਾਰਮ ਕਰਨਗੇ ਗੀਤ ਟਾਲੀ ਨੂੰ। ਪਾਪਾ ਜੀ ਤੁਸੀਂ ਆ ਗਏ? ਤੇ ਹੋਰ ਆਉਣਾ ਨਹੀਂ ਸੀ, ਟਾਈਮ ਸਿਰ ਪੁੱਜ ਗਿਆ ਸ਼ਾਇਦ। ਮੈਂ ਗੀਤ ਦੀ ਵਾਰੀ ਆਈ ਤਾਂ ਨਹੀਂ ਅਜੇ? ਓ ਦੇਖੋ ਆ ਗਏ ਗੀਤ ਜੀ ਦੀ। ਵੀ ਕਰੋ ਮਨਹਾਰ ਬ੍ਰੋ, ਹੋਰ ਕਿੰਨੀਆਂ ਤਾਲੀਆਂ ਵਜਾਓਗੇ? ਸੋ ਹੁਣ ਮੈਂ ਗੀਤ ਜੀ ਨੂੰ ਰਿਕੁਐਸਟ ਕਰਨਾ ਚਾਹਾਂਗੀ ਕਿ ਉਹ ਸਾਡੇ ਸਾਰਿਆਂ ਦੇ ਨਾਲ ਦੋ ਸ਼ਬਦ ਸਾਂਝੇ ਕਰਨ। ਸੋ ਗੀਤ ਜੀ ਪਲੀਜ਼। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਹੜੇ ਮੈਨੂੰ ਇੱਥੇ ਖੁਸ਼ ਨੇ ਦੇਖ ਕੇ ਅਤੇ ਤਾਲੀਆਂ ਵਜਾ ਰਹੇ ਸੀ, ਅਤੇ ਸ਼ੁਕਰੀਆ ਤਾਂ ਉਹਨਾਂ ਦਾ ਵੀ ਜਿਹੜੇ ਮੈਨੂੰ ਇੱਥੇ ਦੇਖ ਕੇ ਖੁਸ਼ ਨਹੀਂ ਹੈ ਫਿਰ ਵੀ ਤਾਲੀਆਂ ਵਜਾ ਰਹੇ ਨੇ। ਕਈਆਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਗੱਲੋਂ ਮੇਰੇ ਨਾਲ ਸਾੜਾ, ਪਰ ਮੈਨੂੰ ਕਿਸੇ ਨਾਲ ਕੋਈ ਸਾੜਾ ਨਹੀਂ ਹੈ, ਕੋਈ ਵੈਰ ਨਹੀਂ ਹੈ ਮੇਰਾ ਕਿਸੇ ਨਾਲ। ਮੈਂ ਤਾਂ ਬਸ ਇੱਕ ਕਲਾਕਾਰ ਦੇ ਤੌਰ 'ਤੇ ਇੱਥੇ ਆਈ ਹਾਂ, ਅਤੇ ਕਲਾਕਾਰ ਦੀ ਕੋਈ ਹੋਰ ਪਛਾਣ ਹੁੰਦੀ ਨਹੀਂ। ਮੈਂ ਤਾਂ ਜ਼ਿੰਦਗੀ ਦੇ ਹਰ ਮੋੜ 'ਤੇ ਅੱਗੇ ਵਧਣ ਲਈ ਲੜਾਈ ਕੀਤੀ ਹੈ। ਮੇਰੀ ਪਹਿਲੀ ਲੜਾਈ ਦੋ ਵੇਲੇ ਦੀ ਭੁੱਖ ਨਾਲ ਲੜਾਈ, ਅਤੇ ਮੇਰੀ ਦੂਜੀ ਲੜਾਈ ਮੇਰੇ ਪਹਿਲੇ ਉਸਤਾਦ ਮੇਰੇ ਪਾਪਾ ਜੀ ਸੁਰਜੀਤ ਢੋਲੀ ਦਾ ਹੱਥ ਫੜ ਕੇ ਅੱਗੇ ਵਧਣ ਦੀ ਲੜਾਈ। ਫਿਰ ਕਦੋਂ ਇਸ ਢੋਲ ਦੇ ਡਗੇ ਤੇ ਤੀਲੀ ਨਾਲ ਮੈਨੂੰ ਪਿਆਰ ਜਿਹਾ ਹੋ ਗਿਆ ਮੈਨੂੰ ਵੀ ਨਹੀਂ ਪਤਾ ਲੱਗਾ। ਇੱਕ ਵਾਰ ਮੇਰੇ ਹੱਥ 'ਚ ਬਸ ਡਗਾ ਤੇ ਤੀਲੀ ਆਵੇ ਸੀ, ਇਹ ਗੀਤ ਪਾਗਲਾਂ ਵਾਂਗੂ ਢੋਲ ਵਜਾਉਣ ਲੱਗ ਜਾਂਦੀ, ਅਤੇ ਫਿਰ ਸਾਨੂੰ ਉਡੀਕ ਹੁੰਦੀ ਸੀ ਮਾਤਾ ਰਾਣੀ ਦੇ ਨਰਾਤਿਆਂ ਦੀ, ਵਿਆਹਾਂ ਦੀ, ਅਤੇ ਹਰ ਖੁਸ਼ੀ ਦੇ ਮੌਕੇ ਦੀ ਜਿੱਥੇ ਅਸੀਂ ਢੋਲ ਵਜਾ ਕੇ ਕਮਾਈ ਕਰਨੀ ਹੁੰਦੀ ਸੀ। ਫਿਰ ਹੌਲੀ ਹੌਲੀ ਇਹ ਮੇਰੀ ਜ਼ਿੱਦ ਬਣ ਗਈ। ਮੇਰੇ ਦਿਲ ਵਿੱਚ ਤਾਂ ਜ਼ਿੱਦ ਹੀ ਸੀ, ਪਰ ਕਈ ਲੋਕਾਂ ਦੇ ਬਹੁਤ ਸਵਾਲ ਸੀ, ਇੱਕ ਕੁੜੀ ਢੋਲ ਵਜਾ ਰਹੀ ਹੈ ਕਿਉਂ ਵਜਾ ਰਹੀ ਹੈ, ਇੱਦਾਂ ਥੋੜ੍ਹੀ ਹੁੰਦਾ, ਤੁਸੀਂ ਦੱਸੋ ਭਲਾ ਮੈਨੂੰ ਸਾਰੇ ਜਣੇ ਇੱਦਾਂ ਕਿਉਂ ਨਹੀਂ ਹੁੰਦਾ? ਜਿਹੜੀ ਜਨਾਨੀ ਜਾਤ ਵੱਡੇ ਵੱਡੇ ਕਲਾਕਾਰਾਂ ਨੂੰ ਜਨਮ ਦੇ ਸਕਦੀ ਹੈ ਉਹ ਆਪ ਕਲਾਕਾਰ ਕਿਉਂ ਨਹੀਂ ਬਣ ਸਕਦੀ? ਇਹਨਾਂ ਸਵਾਲਾਂ ਦੇ ਜਵਾਬ ਮੈਂ ਲੱਭ ਹੀ ਰਹੀ ਸੀ ਕਿ ਰੱਬ ਵੱਲੋਂ ਮੇਰੀ ਜ਼ਿੰਦਗੀ 'ਚ ਇੱਕ ਖੂਬਸੂਰਤ ਮੋੜ ਆਇਆ ਜਿੱਥੇ ਮੇਰੀ ਮੁਲਾਕਾਤ ਹੋਈ ਇੱਕ ਰਾਜਕੁਮਾਰ ਦੇ ਨਾਲ।